नीचो नीच सदावना कीड़ी होए ना आप गड़ावे। कोई आवाज नहीं बोले मैं भी हां, कोई इस तरह की हरकत नहीं दसे कि मैं भी हां। मनुख अपने हाव भाव नाल, अपने व्यवहार नाल, अपने हंकार नो प्रगट कर रहा है मैं भी हां, मैं भी हां। इस तरह का कोई व्यवहार भाई साहब कहते ने कीड़ी का नहीं है। गुरुमुख मार्ग चलना इकत खुड सहंस समावे। गुरुमुख अपने गुरु के पिछे चल रही है, मुखिए दे पिछे चल। इकत खुड सहंस समावे, छोटी जी खुड दे हजारा आ जाए, हजार। सोलह कमरिया का मकान होवे प्यो पुत्र नहीं रह सकता। अठ कमरिया का मकान है नूं ते सस नहीं रह सकता। बहुत वड्डा मकान है दो ग्राह नहीं रह सकते। शरीर भावे वड्डा है मनुख का दिल छोटा है, शरीर भावे छोटा है कीड़ी का दिल वड्डा है। हजारा कीड़िया लई भी उहदे दिल विच थां है। इकत खुड सहंस समावे, एक छोटी जी खुड विच हजारा आ जांदी। प्यार नाल रहिंदियां, कोई झगड़ा नहीं, कोई लड़ाई नहीं। दूजी गल जिहड़ी उह कहे, घ्यो शक्कर दी वास लै है जिथे धरी तिथे चल जाए। इनू वासना आ जाए इथे घ्यो पे है, इथे शक्कर डुली हुई है, चल पैंदी है, कली नहीं जांदी, करोड़ां नूं नाल लैके। बंदे नूं पता चल जाए इस काम धंधे च चार कौड़ियां मिलनियां ने, फिर सीक्रेट रखदा, किसे नूं पता ही ना चले मैं ही अपना घर भर लवा, बाकी मरण भुखे। एक कमजोरी मनुख विच, मैं उथे देख के दंग रह गया। दो कीड़ियां दी लाइन, एक लाइन वह सी जिन्हां दे मूंह विच दाने सन जा रही हैं, दूजी लाइन वह जो उन्हां दाणियां नूं लैण वास्ते जा रही हैं। बाह मेरी खिचद रहे मेरे साथी भी चलिए की देखते पे। मैं कह गजब की गल एक दिखाई दे रही है, यह कीड़ी दाना रख के वापस जा रही है, फिर दूजा जो है सुआंक का दाना लैण वास्ते। इनू पता है यह जो मैं रख के जा रही हाँ मैनू मिलेगा, मेरा हिस्सा किसी ने खोना नहीं। क्या मनुख की दुनिया च इस तरह है? तेनू तो जोड़े भी टिकटां ते रखने पैंदे, जे ना रखे तो पैरी नंगा कर जाना पैंदा। ये चोरी कीड़ियां दी दुनिया च नहीं है, मनुख दी दुनिया च है। कुछ विद्वान ते कहंदे ने ताले हैं ते चोर हैं, चोर हैं ते ताले ने। चोरां वास्ते लाए जांदे ने, वरना की लोड़ है। साइकिल नूं ताला लाओ, स्कूटर नूं ताला लाओ, कार नूं ताला लाओ, घर ताला लाओ, दुकान नूं पंज पंज ताले लाओ, फिर गुरु दी गोलक नूं भी ताले लाओ, नाले सील बंद भी करो। इहदा मतलब चोर घर दे विच भी ने, बाजार दे विच भी ने, चोर मंदिर मस्जिद गुरुद्वारे भी ने, सब जगह ने, क्योंकि ताले सब जगह ने। ਉਹ ਸੁਆਖ ਦੇ ਦਾਣਿਆਂ ਨੂੰ ਰੱਖ ਕੇ ਜਾ ਰਹੀਆਂ ਸਨ। ਮੈਂ ਹੈਰਾਨ ਹੋਇਆ, ਇਹਨਾਂ ਨੂੰ ਭਰੋਸਾ ਹੈ ਸਾਡਾ ਹੱਕ ਸਾਨੂੰ ਮਿਲ ਜਾਏ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਘਿਓ ਸ਼ੱਕਰ ਦੀ ਵਾਸ ਲੈ ਜਿੱਥੇ ਧਰੀ ਤਿੱਥੇ ਚੱਲ ਜਾ। ਸੁੰਘਣ ਸ਼ਕਤੀ ਦੀ ਸਾਡੇ ਨਾਲੋਂ ਕਈ ਗੁਣਾ ਜ਼ਿਆਦਾ ਹੈ। ਬੜੀ ਦੂਰ ਤੋਂ ਪਤਾ ਚੱਲ ਜਾਂਦਾ ਉੱਥੇ ਖੰਡ ਹੈ, ਡੁੱਲੀ ਪਈ, उथे जो डुला पे चल पी, कली नहीं जाती,
ਕਰੋੜਾਂ ਨੂੰ ਨਾਲ ਲੈ ਕੇ ਜਾਂਦੀ। ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਚੁਣ ਚੁਣ ਕਰੇ, ਇੱਕ ਇੱਕ ਦਾਣਾ ਕਿਧਰੇ ਰੇਤ ਦੇ ਡੁੱਲਿਆ ਪਿਆ ਤੇ ਹੁਣ ਹਾਥੀ ਨੂੰ ਕਹੀਏ ਤੂੰ ਚੁਣ ਲੈ। ਅਗਰ ਉਸਨੇ ਸੂੰਡ ਮਾਰੀ ਵੀ ਸ਼ਾਇਦ ਦਾਣਾ ਉਹਦੀ ਸੂੰਡ ਚ ਆਣਾ ਕਿ ਨਹੀਂ, ਮਿੱਟੀ ਆਏਗੀ। ਇਹ ਉਦਾਹਰਣ ਬੜੇ ਸੋਹਣੇ ਢੰਗ ਨਾਲ ਭਗਤ ਕਬੀਰ ਨੇ ਵੀ ਦਿੱਤਾ ਹੈ। ਹਰ ਹੈ ਖਾਣ ਹੈ ਤੇ ਰੱਬ ਦਾ ਨਾ ਖੰਡ, ਪਰ ਰੇਤ ਮੈਂ ਬਿਖਰੇ ਬਿਖਰਿਆ ਪਿਆ ਰੇਤ ਦੇ ਵਿੱਚ। ਕਿਤਨੀਆਂ ਸਮੱਸਿਆਵਾਂ ਸਮਾਜਿਕ ਰਾਜਨੈਤਿਕ ਸਰੀਰਕ ਤੇ ਮਾਨਸਿਕ, ਕਿਤਨੇ ਉਤਾਰ ਚੜਾਓ ਤੇ ਵਿਕਾਰ, ਕਿੰਨੀਆਂ ਜ਼ਿੰਮੇਵਾਰੀਆਂ ਇਸੇ ਵਿੱਚ ਬਿਖਰੇ ਪਈ ਹੈ। ਪ੍ਰਭੂ ਦੇ ਨਾਮ ਦੀ ਖੰਡ ਹਰ ਹੈ ਖੰਡ, ਰੇਤ ਮੈਂ ਬਿਖਰੀ ਹਸਤੀ ਚੁਣੀ ਨਾ ਜਾਏ, ਹਾਥੀ ਨਹੀਂ ਚੁਣ ਸਕਦਾ। ਕਹੋ ਕਬੀਰ ਗੁਰੂ ਹਲੀ ਬੁਝਾਈ ਚੀਟੀ ਹੋਏ ਚੁਣਦਾ, ਕਹੋ ਕਬੀਰ ਕੁੱਲ ਜਾਤ ਪਾਤ ਤਜ ਚੀਟੀ ਹੋਏ ਚੁਣਦਾ। ਹਰ ਹੈ ਖਾਂਡ ਰੇਤ ਮੈਂ ਵਿਖਰੀ ਹਸਤੀ ਚੁਣੀ ਨਾ ਜਾਏ, ਕਹੋ ਕਬੀਰ ਕੁੱਲ ਜਾਤ ਪਾਤ ਤਜ ਚੀਟੀ ਹੋਏ ਚੁਣਕ। ਇਹ ਬੰਦੇ ਕੀੜੀ ਬਣ ਜਾ, ਭਾਵੇਂ ਕਿਤਨੀਆਂ ਸਮੱਸਿਆਵਾਂ ਨੇ, ਜੋ ਕੁਛ ਵੀ ਹੈ, ਕਿੰਨੇ ਵਿਕਾਰ ਨੇ, ਤੂੰ ਖੰਡ ਦਾ ਦਾਣਾ ਪ੍ਰਾਪਤ ਕਰ ਲਏਗਾ। ਕੀੜੀ ਬਣ ਜਾ, ਪਰ ਮਨੁੱਖ ਹਾਥੀ ਹੋ ਕੇ ਆਉਂਦਾ ਤੇ ਹਾਥੀ ਕਿਸ ਨੂੰ ਸਮਝੋਗੇ, ਜੋ ਜ਼ਾਤ ਦਾ ਮਾਣ ਲੈ ਕੇ ਆ ਗਿਆ, ਕੁੱਲ ਦਾ ਮਾਣ ਲੈ ਕੇ ਆ ਗਿਆ, ਪ੍ਰਭਤਾ ਦਾ ਮਾਣ ਲੈ ਕੇ ਆ ਗਿਆ, ਧਨ ਦਾ ਮਾਣ ਲੈ ਕੇ ਆ ਗਿਆ ਗੁਰਦੁਆਰੇ। ਇਹ ਹਾਥੀ ਆਇਆ, ਇਹਨੇ ਸੂੰਡ ਮਾਰਨ ਦੀ ਕੋਸ਼ਿਸ਼ ਵੀ ਕੀਤੀ ਨਾ, ਇਹਦੇ ਮੂੰਹ 'ਚ ਮਿੱਟੀ ਤੇ ਪੈਣੀ ਹੈ, ਖੰਡ ਕੋਈ ਨਹੀਂ। ਫਿੱਕਾ ਆਏਗਾ, ਫਿੱਕਾ ਚਲਾ ਜਾਏ। ਜ਼ਾਤ ਦਾ ਮਾਣ, ਕੁੱਲ ਦਾ ਮਾਣ, ਧਨ ਦਾ ਮਾਣ ਇਹ ਬਾਹਰ ਛੋੜ ਕੇ ਆਉਣਾ। ਮੈਂ ਅਕਸਰ ਕਹਿੰਦਾ ਹੁੰਦਾ, ਧਰਮ ਕੀ ਹੈ? ਸਿਰ ਦੀ ਪੱਗ ਹੈ। ਧਨ ਕੀ ਹੈ? ਪੈਰਾਂ ਦੀ ਜੁੱਤੀ ਹੈ। ਜ਼ਮੀਨ ਤੇ ਚੱਲਣ ਵਾਸਤੇ ਪੈਰਾਂ ਦੀ ਜੁੱਤੀ ਚਾਹੀਦੀ। ਕੰਡੇ ਨੇ, ਸ਼ੀਸ਼ੇ ਬਿਖਰੇ ਪਏ ਨੇ ਕਿਧਰੇ ਕਿਧਰੇ, ਜ਼ਮੀਨ ਤਪ ਜਾਂਦੀ ਹੈ ਧੁੱਪ ਕਰਕੇ, ਕਿਧਰੇ ਠੰਡੀ ਹੋ ਜਾਂਦੀ ਹੈ, ਕਿਧਰੇ ਗੀਟੀਆਂ ਪਈਆਂ ਨੇ, ਰੋੜੇ ਪਏ ਨੇ, ਕੰਡੇ ਪਏ ਨੇ। ਤੋ ਜੁੱਤੀ ਨਾਲ ਪੈਰ ਦਾ ਬਚਾਅ ਹੁੰਦਾ। ਜ਼ਮੀਨ ਦੇ ਉੱਤੇ ਸਰੀਰ ਦੀ ਸਾਰੀ ਲੋੜਾਂ ਦੀ ਪੂਰਤੀ ਧਨ ਨਾਲ ਆਉਂਦੀ ਹੈ। ਇਹ ਪੈਰਾਂ ਦੀ ਜੁੱਤੀ ਹੈ। ਬਾਹਰ ਦੀਆਂ ਸਾਰੀਆਂ ਲੋੜਾਂ ਦੀ ਪੂਰਤੀ, ਕੰਡਿਆਂ ਤੋਂ ਬਚਾਓ, ਮੁਸ਼ਕਲਾਂ ਤੋਂ ਬਚਾਓ, ਜਿਹੜੀਆਂ ਔਕੜਾਂ ਸੰਸਾਰ ਦੀਆਂ ਨੇ, ਉਹ ਧਨ ਨਾਲ ਬੇਸ਼ਤਰ ਹੱਲ ਆਉਂਦੀਆਂ। ਚੰਗਾ ਮਕਾਨ ਚਾਹੀਦਾ, ਧਨ ਤੋਂ ਬਿਨਾਂ ਕਿੱਥੇ? ਚੰਗੇ ਕੱਪੜੇ ਚਾਹੀਦੇ ਨੇ, ਧਨ ਤੋਂ ਬਿਨਾਂ ਕਿੱਥੇ? ਚੰਗਾ ਭੋਜਨ ਚਾਹੀਦਾ ਤਾਂ ਧਨ ਤੋਂ ਬਿਨਾਂ ਕਿੱਥੇ? ਬੱਚਿਆਂ ਨੂੰ ਚੰਗੀ ਵਿਦਿਆ ਦੇਣੀ ਹੈ ਤਾਂ ਧਨ ਤੋਂ ਬਿਨਾਂ ਕਿੱਥੇ? ਪੈਰਾਂ ਵਿੱਚ ਇਹ ਜੁੱਤੀ ਚਾਹੀਦੀ ਹੈ। ਔਰ ਧਰਮ ਕੀ ਹੈ? ਸਿਰ ਦੀ ਪੱਗ, ਸਿਰ ਦੀ ਪੱਗ। ਜੈਸੇ ਅਸੀਂ ਪੈਰਾਂ ਦੀ ਜੁੱਤੀ ਨੂੰ ਇੱਥੇ ਨਹੀਂ ਲਿਆ ਸਕਦੇ, ਪੱਗ ਨਾ ਲਾ ਸਕਦੇ ਹਾਂ। ਪੱਗ ਚਾਹੀਦੀ ਹੈ, ਧਰਮ ਹੈ। ਮੈਂ ਅਕਸਰ ਕਹਿੰਦਾ ਹੁੰਦਾ, ਪੱਗ ਤੋਂ ਇਲਾਵਾ ਜਿਤਨੇ ਕੱਪੜੇ ਪਹਿਨੇ ਨੇ ਸਮਾਜਿਕ ਨੇ, ਪੱਗ ਧਾਰਮਿਕ ਹੈ। ਇਹ ਧਾਰਮਿਕ ਲਿਬਾਸ, ਜਦ ਕੋਈ ਨਾਮ ਜਪਦਾ ਹੈ ਉਹਦੀ ਸ਼ਕਤੀ ਤੇ ਰਸ ਇੱਥੇ ਮਸਤਕ ਦੇ ਜਮ੍ਹਾਂ ਹੁੰਦਾ। ਕਿਸੇ ਵਕਤ ਖੁਲਾਸਾ ਕਰਾਂਗੇ। ਇਹ ਛੇਤੀ ਖਾਰਜ ਨਾ ਹੋ ਜਾਏ, ਕੇਸ ਮਦਦ ਕਰਦੇ, ਕੇਸਾਂ ਤੋਂ ਵੀ ਛੇਤੀ ਨਾ ਨਿਕਲ ਜਾਏ, ਦਸਤਾਰ ਮਦਦ ਕਰਦੀ। ਇਸ ਵਾਸਤੇ ਨੰਗੇ ਸਿਰ ਵੇਦ ਪਾਠਾਂ ਦੀ ਮਨਾਹੀ ਸੀ,
ਪੰਡਿਤ ਪੁਰੋਹਿਤ ਵੱਡੇ ਵੱਡੇ 20-20 ਗਜ਼ ਦੇ ਪੱਗੜ ਬੰਨਦੇ ਸਨ। ਨੰਗੇ ਸਿਰ ਨਮਾਜ਼ ਪੜ੍ਹਨ ਦੀ ਮਨਾਹੀ ਹੈ। ਮੁਹੰਮਦ ਸਾਹਿਬ ਬਹੁਤ ਵੱਡੀ ਦਸਤਾਰ ਸਜਾਉਂਦੇ ਸਨ। ਪੱਗ ਧਾਰਮਿਕ ਲਿਬਾਸ ਹੈ, ਧਾਰਮਿਕ ਲਿਬਾਸ। ਇਹ ਆ ਸਕਦੀ ਹੈ ਧਾਰਮਿਕ ਮੰਦਿਰ ਦੇ ਪੱਗ, ਜੁੱਤੀ ਨਹੀਂ ਆ ਸਕਦੀ। ਜੁੱਤੀ ਨੂੰ ਉੱਥੇ ਲਾ ਗਿਆ, ਪਰ ਹੁੰਦਾ ਕੀ ਹੈ, ਲੋਕੀ ਜੁੱਤੀ ਤੇ ਇੱਥੇ ਲਿਆਉਂਦੇ ਨੇ, ਪੱਗ ਪਿੱਛੇ ਲਾ ਕੇ ਆ ਜਾਂਦੇ ਨੇ, ਜਾਂ ਲਾਈ ਹੋਈ ਗੁਸਤਾਖੀ। ਧਨ ਤੇ ਜੋਬਨ ਦਾ ਮਾਣ, ਪ੍ਰਭਤਾ ਦਾ ਮਾਣ ਲੈ ਕੇ ਧਰਮ ਮੰਦਰਾਂ ਵਿੱਚ ਆ ਜਾਂਦੇ ਨੇ, ਤੇ ਧਰਮ ਤੇ ਹੈ ਹੀ ਕੋਈ ਨਹੀਂ, ਪ੍ਰਭਤਾ ਦਾ ਮਾਣ ਲੈ ਕੇ ਆ ਜਾਂਦੇ। ਜੁੱਤੀ ਤੇ ਲੈ ਆਉਂਦੇ ਨੇ, ਸਿਰ ਤੇ ਪੱਗ ਤੇ ਹੈ ਹੀ ਕੋਈ ਨਹੀਂ। ਹਕੀਕਤ ਹੈ ਇਹ, ਬਹੁਤ ਵੱਡੀ ਜੋ ਹੈ ਸੱਚਾਈ ਹੈ। ਕਹੋ ਕਬੀਰ ਕੁਲ ਜਾਤ ਪਾਤ ਤਜ, ਚੀਟੀ ਹੋਏ ਚੁਣਖ ਗੁਣ ਲੈਣੇ ਅਵਨ ਤੇ ਕੀੜੀ ਕੋਲ ਲੈ ਸਕਦੇ ਹਾਂ। ਨਾ ਲੈਣਾ ਹੋਵੇ ਤੇ ਦੇਵਤੇ ਕੋਲ ਵੀ ਨਹੀਂ ਮਿਲਦਾ। ਗੁਣ ਲੈਣਾ ਹੋਵੇ ਕੂੰਜ ਤੇ ਹਿਰਨਾ ਕੋਲ ਵੀ ਲੈ ਸਕਦੇ ਹਾਂ, ਪਸ਼ੂਆਂ ਕੋਲ ਵੀ ਲੈ ਸਕਦੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਕੁੱਤੇ ਦਾ ਵੀ ਗੁਣ ਦੱਸਦੇ ਨੇ, ਸਵਾਮੀ ਕੋ ਗ੍ਰਹਿ ਜੋ ਸਦਾ, ਸਵਾਨ ਤਜਤ ਨਹੀਂ ਨਿਤ, ਨਾਨਕ ਇਹ ਬਿਦ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਕਿਤਨਾ ਪਾਲਤੂ ਕੁੱਤੇ ਨੂੰ ਮਾਰੋ ਕੁੱਟੋ, ਘਰ ਨਹੀਂ ਛੋੜਦਾ, ਤੇ ਗੁੱਸੇ ਚ ਆ ਕੇ ਕਿਤੇ 10-20 ਮੀਲ ਦੂਰ ਛੋੜ ਵੀ ਆ ਜਾ, ਛੋੜ ਕੇ ਵੀ ਆ ਜਾਈਏ, ਸੁੰਘਣ ਸ਼ਕਤੀ ਉਹਦੀ ਵੀ ਬੜੀ ਪ੍ਰਬਲ ਹੈ, ਆ ਜਾਂਦਾ ਫਿਰ ਆ ਜਾਂਦਾ। ਸਵਾਮੀ ਕੋ ਗ੍ਰਿਓ ਜੋ ਸਦਾ, ਸਵਾਨ ਤਜਤ ਨਹੀਂ ਨਿਤ, ਨਾਨਕ ਇਹ ਬਿਲ ਹਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਬਹੁਤ ਸੋਹਣੇ ਢੰਗ ਨਾਲ ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਹਰ ਜਗ੍ਹਾ ਗੁਣਾਂ ਦੀ ਸਾਂਝ ਕਰ, ਜੇ ਗੁਣ ਹੋਵਨ ਸਾਂਝ ਵਿਲ ਸਾਂਝ ਕਰੀ ਜੇ, ਸਾਂਝ ਕਰੀ ਜੇ ਗੁਣੇ ਕੇਰੀ, ਛੋੜ ਅਵਗੁਣ ਚੱਲੀਏ, ਪਹਿਰੇ ਪਟੰਬਰ ਕਰ ਅਡੰਬਰ, ਆਪਣਾ ਪਿੜ ਮੰਦੀਏ। ਹੁਣ ਮੈਂ ਅਰਜ਼ ਕਰਾਂ, ਹਰ ਮਨੁੱਖ ਨੇ ਔਗੁਣਾਂ ਨੂੰ ਛੁਪਾਇਆ ਹੋਇਆ, ਗੁਣਾਂ ਨੂੰ ਉੱਪਰ ਰੱਖਿਆ। ਇਸ ਵਾਸਤੇ ਕਹਿੰਦੇ ਨੇ ਕਿਸੇ ਦਾ ਪਰਦਾ ਨਹੀਂ ਚੁੱਕਣਾ ਚਾਹੀਦਾ। ਇੱਕ ਪਰਦਾ ਮਨੁੱਖ ਆਪ ਪਾਉਂਦਾ ਹੈ ਆਪਣੀਆਂ ਕਮਜ਼ੋਰੀਆਂ ਤੇ, ਇੱਕ ਪਰਦਾ ਪਰਮਾਤਮਾ ਨੇ ਵੀ ਪਾਇਆ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪਰਦਾ, ਜੈ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ, ਅਨੇਕਾਂ ਛਿੱਦਰ। ਦੇਖੋ ਤਨ ਦੇ ਤਲ ਤੇ ਬੁਰਾ ਕਰਨਾ ਅਪਰਾਧ ਹੁੰਦਾ, ਪਰ ਮਨ ਨਾਲ ਬੁਰਾ ਸੋਚਣਾ ਪਾਪ ਹੁੰਦਾ। ਕਿਹੜਾ ਐਸਾ ਕਿਹੜਾ ਮਨੁੱਖ ਹੈ ਜਿਹਦਾ ਮਨ ਕਿਸੇ ਵਕਤ ਬੁਰਾ ਨਹੀਂ ਸੋਚਦਾ, ਪਰ ਕਿਸੇ ਨੂੰ ਪਤਾ ਤੇ ਨਹੀਂ ਨਾ ਚੱਲਦਾ। ਇਹ ਨਿਯਮ ਪ੍ਰਭੂ ਦਾ ਬਣਾਇਆ ਹੋਇਆ ਸਾਡੇ ਗੁਨਾਹਾਂ ਨੂੰ, ਸਾਡੇ ਪਾਪਾਂ ਨੂੰ ਢੱਕ ਕੇ ਰੱਖ। ਜਹ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ, ਜੀਵਨ ਸ਼ੈਲੀ ਕਬੀਰ ਸਮਝਾਉਂਦੇ ਨੇ। ਉਹਨਾਂ ਦਾ ਇੱਕ ਸਲੋਕ ਮੈਂ ਤੁਹਾਡੇ ਕੋਲ ਸਾਹਮਣੇ ਰੱਖਾਂ ਤੇ ਫਿਰ ਸਮਾਪਤੀ ਕਰਾਂਗਾ। ਕਬੀਰ ਕਹਿੰਦੇ ਨੇ, ਕਬੀਰ ਸਭ ਤੇ ਹਮ ਬੁਰੇ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਬੜੇ ਧਿਆਨ ਨਾਲ ਦੋ ਨੁਕਤੇ ਸੁਣਨਾ। ਇਹ ਜੋ ਕਬੀਰ ਕਹਿ ਰਹੇ ਨੇ, ਸਾਰਿਆਂ ਨਾਲੋਂ ਬੁਰਾ ਮੈਂ, ਤੇ ਚਲੋ ਮੰਨ ਲੈਂਦੇ ਆ ਤੁਸੀਂ ਕਹਿ ਰਹੇ ਹੋ, ਤੇ ਜਦ ਤੁਸੀਂ ਸਾਰਿਆਂ ਨਾਲੋਂ ਬੁਰੇ ਹੋ ਤੇ ਤੁਹਾਨੂੰ ਸੰਤ ਕਹਿਣ ਦੀ ਕੀ ਲੋੜ, ਫਿਰ ਤੁਹਾਨੂੰ ਅਸੀਂ ਭਗਤ ਕਿਉਂ ਆਖੀਏ। ਫਿਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਤੁਹਾਡੀ ਬਾਣੀ ਨੂੰ ਚੜਾਇਆ ਕਿਉਂ ਗੁਰੂ ਗ੍ਰੰਥ ਸਾਹਿਬ ਦੇ? ਫਿਰ ਗੁਰੂ ਨਾਨਕ ਦੇਵ ਜੀ ਨੇ ਸੰਗ੍ਰਹਿ ਕਿਉਂ ਕੀਤੀ?
ਤੁਹਾਡੀ ਬਾਣੀ ਕੱਟੀ ਕਿਉਂ? ਤੁਸੀਂ ਕਹਿ ਰਹੇ ਕਬੀਰ ਸਭ ਤੇ ਹਮ ਬੁਰੇ, ਤੇ ਜੇ ਕਹੀਏ ਨਹੀਂ ਐਸੀ ਗੱਲ ਨਹੀਂ ਹੈ, ਜੋ ਕੁਛ ਉਹ ਕਹਿ ਰਹੇ ਨੇ ਐਸੀ ਗੱਲ ਨਹੀਂ ਹੈ, ਤਾਂ ਫਿਰ ਕਬੀਰ ਤੇ ਝੂਠ ਬੋਲਣ ਦਾ ਇਲਜ਼ਾਮ ਆਉਂਦਾ। ਕਬੀਰ ਤੇ ਉਂਗਲ ਉੱਠੇਗੀ ਮਿਥਿਆ ਬੋਲਣ ਦੀ, ਗਲਤ ਬਿਆਨ ਨਹੀਂ ਕਰਦੇ। ਉਮੀਦ ਹੈ ਆਪ ਸਾਰੇ ਸਿਆਣੇ ਜੇ ਕਹੀਏ ਉਹ ਜੋ ਕੁਛ ਕਹਿ ਰਿਹਾ ਐਸਾ ਨਹੀਂ ਹੈ, ਤਾਂ ਗਲਤ ਬਿਆਨੀ ਦਾ ਇਲਜ਼ਾਮ ਆਉਂਦਾ, ਤੇ ਜੇ ਮੰਨ ਲਈ ਉਹ ਜੈਸਾ ਕਹਿੰਦਾ ਪਿਆ ਵੈਸਾ ਹੀ ਹੈ, ਤੇ ਫਿਰ ਇਹਨੂੰ ਭਗਤ ਕਹਿਣ ਦੀ ਕੀ ਲੋੜ ਹੈ, ਸੰਤ ਕਹਿਣ ਦੀ ਕੀ ਲੋੜ? ਕਬੀਰ ਸਭ ਤੇ ਹਮ ਬੁਰ, ਹਮ ਤਜ ਭਲੋ ਸਭ ਕੋ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸਰ। ਹੁਣ ਮੈਂ ਅਰਜ ਕਰਾਂ, ਕਬੀਰ ਸੰਤ ਹੈ, ਭਗਤ ਹੈ, ਸਿਰਮੌਰ ਭਗਤ ਹੈ, ਔਰ ਕਬੀਰ ਜੋ ਕੁਛ ਕਹਿ ਰਿਹਾ ਠੀਕ ਕਹਿ ਰਿਹਾ। ਤਾਰਕਿਕ ਮਨੁੱਖ ਨੇ ਕਹਿ ਦੇਣਾ ਕਿ ਦੋਵੇਂ ਗੱਲਾਂ ਵਿਰੋਧੀ ਨੇ, ਠੀਕ ਨਹੀਂ ਹੋ ਸਕਦੀ, ਜਾਂ ਉਹ ਸਭ ਤੋਂ ਬੁਰਾ ਹੈ ਜਾਂ ਉਹ ਭਗਤ ਹੈ। ਸਭ ਤੋਂ ਬੁਰਾ ਹੈ ਉਹ ਆਪ ਕਹਿ ਰਹੇ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋ। ਕਬੀਰ ਜੈਸੀ ਆਤਮਾ ਦੂਜਿਆਂ ਨੂੰ ਵੇਖਦੀ ਹੈ ਉੱਪਰ ਉੱਪਰ, ਤੇ ਉੱਪਰ ਉੱਪਰ ਤੇ ਹਰ ਇੱਕ ਗੁਣਵਾਨ ਹੈ, ਸਤਸੰਗੀ ਹੈ ਤੇ ਸ਼ਰੀਫ ਹੈ, ਉੱਪਰੋਂ ਉੱਪਰੋਂ ਤੇ ਸਾਰੇ ਹੀ ਚੰਗੇ। ਕਬੀਰ ਜੈਸੀ ਰੂਹ ਦੂਜਿਆਂ ਨੂੰ ਦੇਖਦੀ ਹੈ ਉੱਪਰੋਂ ਉੱਪਰੋਂ, ਸਾਰੇ ਚੰਗੇ ਦਿਖਾਈ ਦੇ। ਕਬੀਰ ਜੈਸਾ ਸੰਤ ਆਪਣੇ ਨੂੰ ਬੜਾ ਗਹਿਰਾ ਦੇਖਦਾ ਹੈ, ਪੜਦੇ ਉਘਾੜ ਕੇ ਦੇਖਦਾ ਹੈ, ਪਿਛਲੇ ਜਨਮਾਂ ਤੱਕ ਵੀ ਚਲਾ ਜਾਂਦਾ ਹੈ। ਕੋਈ ਜ਼ਰੂਰ ਖਾਮੀ ਰਹੀ ਹੋਵੇਗੀ ਤਾਂ ਇਹ ਜਨਮ ਮਿਲਿਆ, ਨਹੀਂ ਤੇ ਮੁਕਤ ਹੋ ਗਿਆ ਹੁੰਦਾ। ਕਬੀਰ ਕਹਿੰਦੇ ਨੇ ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋਂ ਮਿਟਿਆ ਨਾ ਜਾਈ। ਸੇਵਕ ਮੈਂ ਤੇਰਾ ਪਿਛਲੇ ਜਨਮ ਦੇ ਚ ਵੀ ਸੀ, ਪਰ ਹੇ ਪ੍ਰਭੂ ਮੈਂ ਤੇਰੇ ਤੱਕ ਪਹੁੰਚ ਨਹੀਂ ਸਕਿਆ, ਪਹੁੰਚ ਨਹੀਂ ਸਕਿਆ। ਇਹਨੂੰ ਇਹ ਵੀ ਦਿਖਾਈ ਦਿੰਦਾ, ਸੰਤ ਆਪਣੇ ਨੂੰ ਬੜਾ ਗਹਿਰਾ ਦੇਖਦਾ, ਬਹੁਤ ਗਹਿਰਾ, ਦੂਜਿਆਂ ਨੂੰ ਉੱਪਰੋਂ ਉੱਪਰੋਂ ਦੇਖਦਾ। ਦੂਜੇ ਸਾਰੇ ਹੀ ਨੇਕ ਦਿਖਾਈ ਦਿੰਦੇ ਨੇ, ਬੁਰਾਈ ਆਪਣੇ ਵਿੱਚ ਦਿਖਾਈ ਦਿੰਦੀ। ਆਮ ਸੰਸਾਰੀ ਮਨੁੱਖ ਆਪਣੇ ਨੂੰ ਉੱਪਰੋਂ ਉੱਪਰੋਂ ਦੇਖਦਾ, ਕਹਿੰਦਾ ਮੇਰਾ ਤੇ ਕੋਈ ਕਸੂਰ ਨਹੀਂ, ਮੈਂ ਤੇ ਗੁਣਵਾਨ ਹੀ ਹਾਂ, ਨੇਕ ਹਾਂ। ਦੂਜਿਆਂ ਦੇ ਸਿਰਫ ਕੱਪੜੇ ਹੀ ਨਹੀਂ ਲਾਉਂਦਾ, ਖਲੜੀ ਵੀ ਉਧੇੜਦਾ। ਤੇ ਖਲ ਕਿਸੇ ਦੀ ਉਧੇੜੋਗੇ ਤੇ ਅੰਦਰ ਮਾਸ ਤੇ ਦੁਰਗੰਧ ਹੈ, ਔਰ ਕੀ ਔਰ ਕੀ ਹੈ। ਦੂਜਿਆਂ ਦੀ ਤੇ ਕਬਰਾਂ ਵੀ ਪੁੱਟਦਾ, ਇਸਦਾ ਪਿਓ ਇੰਜ ਆਉਂਦਾ ਸੀ, ਇਹਦਾ ਦਾਦਾ ਇੰਜ ਆਉਂਦਾ ਸੀ, ਇਹਦਾ ਪਰਦਾਦਾ ਇੰਜ ਆਉਂਦਾ ਸੀ। ਦੂਜਿਆਂ ਨੂੰ ਬੜਾ ਗਹਿਰਾ ਵੇਖਦਾ, ਦੂਜਿਆਂ ਚ ਔਗਣ ਹੀ ਔਗਣ ਦਿਖਾਈ ਦਿੰਦਾ, ਆਪਣੇ ਵਿੱਚ ਗੁਣ ਹੀ ਗੁਣ ਦਿਖਾਈ ਦਿੰਦਾ, ਕਿਉਂਕਿ ਆਪਣੇ ਨੂੰ ਉੱਪਰ ਉੱਪਰ ਦੇਖਦਾ। ਤੋ ਬੜੇ ਧਿਆਨ ਨਾਲ ਸੁਣਨਾ, ਦੂਜੇ ਦੇ ਚ ਗੁਣ ਦੇਖਣਾ ਇਹ ਧਰਮ ਦੀ ਕਲਾ ਹੈ, ਦੂਜੇ ਵਿੱਚ ਔਗਣ ਦੇਖਣਾ ਅਧਾਰਮਿਕ ਢੰਗ ਹੈ। ਦੂਜੇ ਵਿੱਚ ਔਗਣ ਦੇਖਦੇ ਜਾਣਾ, ਔਗਣ ਦੇਖਦੇ ਜਾਣਾ, ਦੋਖ ਦੇਖਦੇ ਜਾਣਾ, ਦੇਖਦਿਆਂ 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 ਇੱਕ ਦਿਨ ਸ਼ੈਤਾਨ ਨਾਲ ਸੰਬੰਧ ਜੁੜ ਜਾਂਦਾ, ਕਿਉਂਕਿ ਉਹਨਾਂ ਔਗਣਾਂ ਦਾ ਖੁਦ 'ਤੇ ਵੀ ਪ੍ਰਭਾਵ ਪੈ ਜਾਂਦਾ, ਸਾਰੇ ਹੀ ਔਗਣਾਂ 'ਤੇ। ਬੜੇ ਧਿਆਨ ਨਾਲ ਸੁਣਨਾ, ਹਰ ਇੱਕ ਦੇ ਚ ਔਗਣ ਨੂੰ ਦੇਖਦਿਆਂ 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 ਇੱਕ ਦਿਨ ਸ਼ੈਤਾਨ ਨਾਲ ਸੰਬੰਧ ਜੁੜ ਜਾਂਦਾ। ਹਰ ਇੱਕ ਦੇ ਚ ਗੁਣ ਦੇਖਦਿਆਂ ਦੇਖਦਿਆਂ ਗੁਣ ਦੇਖਦਿਆਂ ਦੇਖਦਿਆਂ ਇੱਕ ਦਿਨ ਭਗਵਾਨ ਨਾਲ ਸੰਬੰਧ ਜੁੜ ਜਾਂਦਾ, ਪਰਮਾਤਮਾ ਨਾਲ ਸੰਬੰਧ ਜੁੜ ਜਾਂਦਾ। ਇਹ ਢੰਗ ਹੈ,
हर एक दे गुण देखदिया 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 मनुख भगवान नाल जुड़ जाता है। हर एक दे औगुण देखदिया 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 एक दिन मनुख शैतान नाल जुड़ जाता है। शैतानी फितरत दूजे च फिर औगुण ही देखती है, गुण नहीं देखते। आखिरी मुगल सम्राट बहादुर शाह जफर की एक नज़म बड़ी कीमती जो अपने बारे कहता, जब न थी अपने गुनाहों की खबर, जब न थी अपने गुनाहों की खबर, देखते थे दुनिया के ऐबो हुनर, जब अपने गुनाहों पे पड़ी निगाह तो जहां में कोई बुरा ना रहा। जफर आदमी उसको ना जानिएगा, वो कितना ही आलम फैजो जका, जिसे ऐश में यादे खुदा ना रही, जिसे तैश में खौफे खुदा ना रहा। कहिंदा जिन्ने चिर तक मैं अपने नो गहरा नहीं देखिया सी, उपरों उपरों देखिया सी, गुण ही गुण दिखाई देंदे सी, दूजिया नो गहरा देखदा सी, दूजिया गुनाह ही गुनाह दिखाई देंदे सी। जिस दिन मैं अपने आप नू गहरा वेख्या, इन्ने गुनाह दिखाई दिते, उस दिन दा मैं दूजे नू उपरों उपरों वेखण लगा, तो जहां में कोई बुरा ना रहा। धन गुरु नानक देव जी महाराज इस नू इस तरह बयान करते ने, हम नहीं चंगे बुरा नहीं कोए, प्रणवत नानक तारे सोए। ऐसा कोई दावा नहीं असी चंगे हैं, साड़ा ऐसा कोई कहना नहीं कोई बुरा है। हम नहीं चंगे बुरा नहीं कोए, प्रणवत नानक तारे सोए। धन गुरु नानक देव जी महाराज कहने ने, हर जगह गुणा दी सांझ, गुणा का होवे वासला कड़ वास लीजे। गुणा दा संबंध, गुणा नु वेखना मनुख नु परमात्मा जैसा बना देंदा है, प्रभु जैसा बना देंदा है, और अगुणा नु देखना देखते जाना मनुख नु शैतान जैसा बना देंदा है, दुष्ट जैसा बना देंदा है। सतगुर रहमत करने जो महान सत्संग समारोह रचिया है नौजवानों ने, इस तो इस सिखिया लेके जाइए, हर पासे सांझ गुणा दी करनी है, अगुणा दी नहीं। सतगुर सारिया नु ऐसी तौफीक ते समर्था देवे। अज इस वक्त इतनी सेवा ही प्रवान करनी, क्योंकि अज इतवार करके थोड़े कोल मैं पंजवीं थां ते हाजरी भर रहे हैं। शरीर थक गया, थके हुए शरीर नाल भी कीता होया वैदा सी निभाण वास्ते जो है आ गए हैं। इतनी हाजरी कबूल कर लेनी, प्रवान कर लेनी, सारियां दा हार्दिक तौर ते धन्यवाद। बोल सुखदी शमा, वाहिगुरु जी का खालसा, वाहिगुरु जी की फतह। ज्ञान दासागे ज्ञान दासागे ज्ञान दासागे।